हाँ जी प्यारे विद्यार्थियों नमस्कार। अज आप गल करांगे नौवीं जमात विशा समाजिक सिक्ख्या इहदा भाग है बच्चों अर्थ शास्त्र पाठ नंबर दो करांगे मनुखी संसाधन। अज बच्चों आप इस पाठ के प्रश्न उत्तर करांगे। इस तो इलावा चैनल ते सारे पाठां दे प्रश्न उत्तर पाए हुए ने वह तुसी प्लेलिस्ट विच जाके देख सकते हो। प्लेलिस्ट का लिंक वीडियो की डिस्क्रिप्शन दे विच दिता हुआ है। सब तो पहला है बच्चों अभ्यास के प्रश्न खाली थावां भरो। भारत का दुनिया में जनसंख्या के आकार वजो डैश स्थान है किहड़ा संस्थान है बच्चो दूजा। तो वैसे हुण बच्चों पहला बन चुके पर आपां अपनी बुक पुस्तक के अनुसार दूजा ही लिखांगे क्योंकि नवीं पुस्तक हजे छपिया नहीं है। तो पहले नंबर पर कौन है बच्चों चीन। पहले नंबर पर जनसंख्या के पक्षों चीन है पर हुण दूजे नंबर पर आ गया चीन। ठीक है तुसीं ये याद रखना है। प्रश्न नंबर दो अनपढ़ लोग समाज लई परिसंपत्ति की बजाय डैश बनते हैं की बनते हैं बच्चों दायित्व। प्रश्न नंबर तीन देश की जनसंख्या का आकार इसकी कुशलता विद्यक गुण उत्पादकता आदि डैश कहाउंदे हन की कहाउंदे ने बच्चों मनुखी संसाधन मनुखी साधन। प्रश्न नंबर चार डैश खेत्र विच कुदरती साधनों की वरतों करके डैश वरतों करके उत्पादन किया जाता है किहड़े खेत्र विच बच्चों मुढ़ले खेत्र विच जिहड़ा मुढ़ला खेत्र हुंदा है वह कुदरती साधनों के नाल संबंधित हुंदा है। प्रश्न नंबर पंज डैश क्रियावां वस्तुआं ते सेवावां दे उत्पादन विच सहायता करदियां हन आर्थिक आर्थिक क्रियावां। आड़ा है गया बहुविकल्पी प्रश्न। प्रश्न नंबर एक खेतीबाड़ी अर्थव्यवस्था किस खेत्र की उदाहरण है खेतीबाड़ी विचों किहड़े उहदी उदाहरण है। खेतीबाड़ी एक कुदरती तरीका है ठीक है तां करके ये मुढ़ले खेत्र की उदाहरण है। प्रश्न नंबर दो खेतीबाड़ी खेत्र विच पंज तो सत्त महीने बेरोजगार रहिंदे हन इस बेरोजगारी नूं की कहिंदे हन की कहिंदे ने बच्चे मौसमी बेरोजगारी क्योंकि खेतीबाड़ी का जिहड़ा मौसम हुंदा है दो बार आपां फसलां वढ़दे हां ठीक है एक बार कणक की चावल की जां कोई होर ठीक है तो आपां उस समय ही कम करदे हां बाकी महीने आपां की रहिंदे हां वेले रहिंदे हां इसनूं आपां जां बेरोजगार कह सकदे हां ठीक है तो यह मौसमी बेरोजगारी है। प्रश्न नंबर तीन भारत की जनसंख्या की कार्यशीलता उम्र हद की है किन्नी है बच्चों 15 साल तो लैके 59 साल तक ठीक है क्योंकि 60 साल का बंदा तुसी सुनिया होना उन्हों पर रिटायर कर दें सरकारी उद्देश्य रिटायर कर दिता जाता 60 साल का होने तो 60 साल का होने ही बुढ़ापा पेंशन बन जाती है तो करके उपरली सीमा की है 59 साल तो हेठली सीमा की है 15 साल। प्रश्न नंबर चार 2011 की जनसंख्या अनुसार भारत की जनसंख्या डैश है इतने बच्चों अपन 2011 की पूछे है ठीक है तो आप कि लिखा 1210.19 मिलियन। सही गलत। प्रश्न नंबर एक गृहिणी का अपने घर में काम करना एक आर्थिक क्रिया है गलत क्योंकि जो गृहिणी बच्चों गृहिणी कौन होंगी है जो घर के काम करती है अपनी माँ ठीक है इस तरह कोई भी हो सकता है ठीक है जो घर के काम करती है तो घर के काम करने के पैसे नहीं लेंदी जिस काम के पैसे ना ले जा जो मुफ्त दे जाए तो वह आर्थिक क्रिया नहीं होंगी ठीक है। प्रश्न नंबर दो शहरों में ज़्यादा छुपी हुई बेरोजगारी होंगी है यह है क्या बच्चों गलत ज़्यादा छुपी हुई रोजगारी बेरोजगारी कितने होंगी है पिंडों के होंगी है ठीक है क्यों खेती के लोड़ तो वध ज़्यादा बंदे लगे होंगे ने इस करके उत्थे छुपी हुई बेरोजगारी मिल जाती है। प्रश्न नंबर तीन मनुखी पूंजी विच निवेश करने वाला देश विकसित होंदा है यह है सही बच्चे जो मनुखा नूं पढ़ाया जाए ठीक है उन्होंने चंगे नागरिक बनाया जाए तो वह देश विकसित होंदा है। प्रश्न नंबर चार अर्थव्यवस्था के विकास लई एक देश की जनसंख्या का सेहतमंद होना जरूरी है यह है बच्चों सही जिमें कि हुण करोने की बीमारी फैल गई सी ठीक है तो उत्थे जो कोई सेहतमंद ही नहीं सी तो अपने सारे काम कार रुक गए सी सारियां फैक्ट्रियां बंद हो गई सी ठीक है मतलब सारे लोग बीमार हो रहे सी उदो अर्थव्यवस्था का विकास नहीं हो रहा सी तो आप कह सकते हैं कि अर्थव्यवस्था के विकास के लिए जनसंख्या का सेहतमंद होना जरूरी है वो बच्चों इसकी एक उदाहरण है करोने वाली। प्रश्न नंबर पंज साल 1951 तो लैके साल 2011 तक भारत की साखरता दर विच वाधा होया है साखरता दर की होंगी बच्चों पढ़ाई लिखाई विच वाधा होना ठीक है तो आप कह सकते हैं कि वाधा होया है तो बिल्कुल सही है। बहुत छोटे उत्तर वाले प्रश्न। प्रश्न नंबर एक दो कुदरती साधना के नाँ दसो कुदरती साधन किहड़े किहड़े ने बच्चों जिवें हवा पानी ठीक है खनिज ये सारे कुदरती साधन ने।
ਪ੍ਰਸ਼ਨ ਨੰਬਰ 2 ਜਰਮਨੀ ਅਤੇ ਜਾਪਾਨ ਜਿਹੇ ਦੇਸ਼ਾਂ ਨੇ ਤੇਜ਼ੀ ਨਾਲ ਆਰਥਿਕ ਵਿਕਾਸ ਕਿਵੇਂ ਕੀਤਾ? ਉੱਤਰ, ਜਰਮਨੀ ਅਤੇ ਜਾਪਾਨ ਵਰਗੇ ਦੇਸ਼ਾਂ ਨੇ ਮਨੁੱਖੀ ਪੂੰਜੀ ਨਿਰਮਾਣ ਵਿੱਚ ਨਿਵੇਸ਼ ਕਰਕੇ ਤੇਜ਼ ਆਰਥਿਕ ਵਿਕਾਸ ਕੀਤਾ ਹੈ। ਪ੍ਰਸ਼ਨ ਨੰਬਰ 3, ਆਰਥਿਕ ਕਿਰਿਆਵਾਂ ਕੀ ਹਨ? ਆਰਥਿਕ ਕਿਰਿਆਵਾਂ ਉਹ ਕਿਰਿਆਵਾਂ ਹਨ ਜੋ ਧਨ ਕਮਾਉਣ ਦੇ ਉਦੇਸ਼ ਨਾਲ ਕੀਤੀਆਂ ਜਾਂਦੀਆਂ ਹਨ। ਪ੍ਰਸ਼ਨ ਨੰਬਰ 4, ਗੁਰਪ੍ਰੀਤ ਅਤੇ ਮਨਦੀਪ ਦੁਆਰਾ ਕੀਤੀਆਂ ਗਈਆਂ ਦੋ ਆਰਥਿਕ ਕਿਰਿਆਵਾਂ ਕਿਹੜੀਆਂ ਹਨ? ਉੱਤਰ, ਗੁਰਪ੍ਰੀਤ ਖੇਤ ਵਿੱਚ ਕੰਮ ਕਰਦਾ ਹੈ ਅਤੇ ਮਨਦੀਪ ਨੂੰ ਇੱਕ ਨਿੱਜੀ ਕੰਪਨੀ ਵਿੱਚ ਰੁਜ਼ਗਾਰ ਮਿਲ ਗਿਆ ਹੈ। ਇਹ ਦੋ ਕਿਰਿਆਵਾਂ ਆਰਥਿਕ ਕਿਰਿਆਵਾਂ ਹਨ। ਪ੍ਰਸ਼ਨ ਨੰਬਰ 5, ਗੌਣ ਖੇਤਰ ਦੀਆਂ ਦੋ ਉਦਾਹਰਨਾਂ ਲਿਖੋ। ਉੱਤਰ ਹੈਗਾ ਵਿੱਚੋਂ ਖੰਡ ਦਾ ਗੰਨੇ ਤੋਂ ਨਿਰਮਾਣ, ਕਪਾਹ ਤੋਂ ਕੱਪੜੇ ਦਾ ਨਿਰਮਾਣ। ਖੰਡ ਦਾ ਇਹਦੇ ਵਿੱਚ ਵਿੱਚੋਂ ਗੌਣ ਖੇਤਰ ਦੇ ਵਿੱਚ ਕੀ ਹੁੰਦਾ? ਜਿਹੜੇ ਆਪਣੇ ਕੁਦਰਤੀ ਸਾਧਨ ਹੁੰਦੇ ਨੇ ਜਿਵੇਂ ਗੰਨਾ, ਠੀਕ ਹੈ, ਕਪਾਹ, ਇਹਨਾਂ ਤੋਂ ਆਪਾਂ ਦੂਜੇ ਲੈਵਲ 'ਤੇ ਹੋਰ ਚੀਜ਼ਾਂ ਤਿਆਰ ਕਰਦੇ ਹਾਂ। ਠੀਕ ਹੈ, ਜਿਹੜੀ ਗੰਨਾ ਹੈ ਉਹਦੇ ਉੱਤੋਂ ਆਪਾਂ ਖੰਡ ਤਿਆਰ ਕਰਦੇ ਹਾਂ, ਕਪਾਹ ਤੋਂ ਆਪਾਂ ਕੱਪੜਾ ਤਿਆਰ ਕਰਦੇ ਹਾਂ ਫੈਕਟਰੀਆਂ ਦੇ ਵਿੱਚ ਲਿਜਾ ਕੇ। ਪ੍ਰਸ਼ਨ ਨੰਬਰ 6, ਗੈਰ ਆਰਥਿਕ ਕਿਰਿਆਵਾਂ ਕਿਹੜੀਆਂ ਹਨ? ਉੱਤਰ, ਗੈਰ ਆਰਥਿਕ ਕਿਰਿਆਵਾਂ ਉਹ ਕਿਰਿਆਵਾਂ ਹਨ ਜੋ ਧਨ ਕਮਾਉਣ ਦੇ ਉਦੇਸ਼ ਨਾਲ ਨਹੀਂ ਕੀਤੀਆਂ ਜਾਂਦੀਆਂ। ਅਤੇ ਆਰਥਿਕ ਕਿਰਿਆਵਾਂ ਕਿਹੜੀਆਂ ਹੁੰਦੀਆਂ ਨੇ ਬੱਚੋ? ਜੋ ਧਨ ਕਮਾਉਣ ਦੇ ਉਦੇਸ਼ ਨਾਲ ਕੀਤੀਆਂ ਜਾਂਦੀਆਂ ਨੇ। ਪ੍ਰਸ਼ਨ ਨੰਬਰ 7, ਜਨਸੰਖਿਆ ਦੀ ਗੁਣਵੱਤਾ ਦੇ ਦੋ ਨਿਰਧਾਰਕਾਂ ਦੇ ਨਾਂ ਲਿਖੋ। ਉੱਤਰ ਹੈਗਾ ਬੱਚੋ, ਚੰਗੀ ਸਿਹਤ ਅਤੇ ਲੋਕਾਂ ਦੀ ਸਿਹਤ, ਚੰਗੀ ਸਿੱਖਿਆ ਅਤੇ ਲੋਕਾਂ ਦੀ ਸਿਹਤ। ਠੀਕ ਹੈ, ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਅਤੇ ਸਿਹਤਮੰਦ ਹੋਣਗੇ ਤਾਂ ਉਹ ਜਨਸੰਖਿਆ ਦੀ ਗੁਣਵੱਤਾ ਵਧੀਆ ਹੋਵੇਗੀ। ਪ੍ਰਸ਼ਨ ਨੰਬਰ 8, ਸਭ ਤੋਂ ਵੱਧ ਸਾਖਰਤਾ ਵਾਲੇ ਰਾਜ ਦਾ ਨਾਂ ਦੱਸੋ। ਉੱਤਰ, ਕੇਰਲਾ। ਸਭ ਤੋਂ ਵੱਧ ਪੜ੍ਹਾਈ ਲਿਖਾਈ ਵਿੱਚੋਂ ਕਿਹੜੇ ਰਾਜ ਵਿੱਚ ਹੁੰਦੀ ਹੈ? ਕੇਰਲਾ ਦੇ ਵਿੱਚ। ਪ੍ਰਸ਼ਨ ਨੰਬਰ 9, 6 ਤੋਂ 14 ਸਾਲ ਦੀ ਉਮਰ ਵਰਗ ਦੇ ਸਾਰੇ ਬੱਚਿਆਂ ਨੂੰ ਐਲੀਮੈਂਟਰੀ ਸਿੱਖਿਆ ਪ੍ਰਦਾਨ ਕਰਨ ਲਈ ਚੁੱਕੇ ਗਏ ਕਦਮ ਦਾ ਨਾਂ ਦੱਸੋ। ਕੀ ਹੈ ਬੱਚੇ ਉਹਦਾ ਨਾਂ? ਸਰਬ ਸਿੱਖਿਆ ਅਭਿਆਨ। ਪ੍ਰਸ਼ਨ ਨੰਬਰ 10, ਭਾਰਤ ਵਿੱਚ ਜਨਸੰਖਿਆ ਦੀ ਕਾਰਜਸ਼ੀਲਤਾ ਉਮਰ ਹੱਦ ਕੀ ਹੈ? ਉੱਤਰ, ਕੀ ਹੈ ਬੱਚਿਓ? 15 ਤੋਂ ਲੈ ਕੇ 59 ਸਾਲ। ਪ੍ਰਸ਼ਨ ਨੰਬਰ 11, ਭਾਰਤ ਸਰਕਾਰ ਦੁਆਰਾ ਰੁਜ਼ਗਾਰ ਅਵਸਰ ਪ੍ਰਦਾਨ ਕਰਨ ਲਈ ਚਲਾਏ ਗਏ ਦੋ ਪ੍ਰੋਗਰਾਮਾਂ ਦੇ ਨਾਂ ਦੱਸੋ। ਤਾਂ ਉੱਤਰ ਹੈਗਾ ਬੱਚਿਓ, ਸਵਰਨ ਜਯੰਤੀ ਗ੍ਰਾਮ ਸਵੈ ਰੁਜ਼ਗਾਰ ਯੋਜਨਾ, ਸੰਪੂਰਨ ਗ੍ਰਾਮੀਣ ਰੁਜ਼ਗਾਰ ਯੋਜਨਾ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਮਨੁੱਖੀ ਸੰਸਾਧਨਾਂ ਤੋਂ ਤੁਸੀਂ ਕੀ ਸਮਝਦੇ ਹੋ? ਉੱਤਰ, ਕਿਸੇ ਦੇਸ਼ ਦੀ ਜਨਸੰਖਿਆ ਦਾ ਉਹ ਭਾਗ ਜੋ ਕੁਸ਼ਲਤਾ, ਸਿੱਖਿਆ, ਉਤਪਾਦਕਤਾ ਅਤੇ ਤੰਦਰੁਸਤੀ ਨਾਲ ਸੰਪੰਨ ਹੁੰਦਾ ਹੈ ਉਸਨੂੰ ਮਨੁੱਖੀ ਸੰਸਾਧਨ ਕਹਿੰਦੇ ਹਨ। ਮਨੁੱਖੀ ਸਾਧਨ ਇੱਕ ਮਹੱਤਵਪੂਰਨ ਸਾਧਨ ਹੈ ਕਿਉਂਕਿ ਇਹ ਕੁਦਰਤੀ ਸਾਧਨਾਂ ਨੂੰ ਵਧੇਰੇ ਲਾਭਦਾਇਕ ਬਣਾ ਦਿੰਦਾ ਹੈ। ਇੱਕ ਦੇਸ਼ ਜਿਸ ਵਿੱਚ ਸਿੱਖਿਅਤ ਵਿਅਕਤੀ ਵਧੇਰੇ ਗਿਣਤੀ ਵਿੱਚ ਹੋਣ, ਉਹਨਾਂ ਦੀ ਉਤਪਾਦਕਤਾ ਵਧੇਰੇ ਹੁੰਦੀ ਹੈ। ਪ੍ਰਸ਼ਨ ਨੰਬਰ 2, ਮਨੁੱਖੀ ਸੰਸਾਧਨ ਕਿਸ ਤਰ੍ਹਾਂ ਦੂਜੇ ਸਾਧਨਾਂ ਜਿਵੇਂ ਕਿ ਭੂਮੀ ਅਤੇ ਭੌਤਿਕਤੀ ਪੂੰਜੀ ਨਾਲੋਂ ਸ੍ਰੇਸ਼ਟ ਹਨ? ਉੱਤਰ, ਮਨੁੱਖੀ ਸਾਧਨ ਹੋਰ ਸਾਧਨਾਂ ਜਿਵੇਂ ਭੂਮੀ ਅਤੇ ਭੌਤਿਕ ਪੂੰਜੀ ਤੋਂ ਇਸ ਲਈ ਉੱਤਮ ਹਨ ਕਿਉਂਕਿ ਇਹ ਹੋਰ ਸਾਧਨ ਸਵੈ ਨਿਯੋਜਿਤ ਨਹੀਂ ਹੋ ਸਕਦੇ। ਮਨੁੱਖੀ ਸਾਧਨ ਹੀ ਇਹਨਾਂ ਸਾਧਨਾਂ ਦੀ ਵਰਤੋਂ ਕਰਦਾ ਹੈ। ਇਸ ਤਰ੍ਹਾਂ ਵੱਡੀ ਜਨਸੰਖਿਆ ਇੱਕ ਦਾਇਤਵ ਨਹੀਂ ਹੈ, ਇਹਨਾਂ ਨੂੰ ਮਨੁੱਖੀ ਪੂੰਜੀ ਵਿੱਚ ਨਿਵੇਸ਼ ਕਰਕੇ ਸੰਪਤੀ ਵਿੱਚ ਬਦਲਿਆ ਜਾ ਸਕਦਾ ਹੈ। ਉਦਾਹਰਣ ਲਈ, ਸਿੱਖਿਆ ਅਤੇ ਸਿਹਤ 'ਤੇ ਕੀਤਾ ਜਾਣ ਵਾਲਾ ਖਰਚ ਲੋਕਾਂ ਨੂੰ ਸਿੱਖਿਅਤ ਅਤੇ ਸਿਹਤਮੰਦ ਬਣਾਉਂਦਾ ਹੈ ਜਿਸ ਨਾਲ ਆਧੁਨਿਕ ਤਕਨੀਕ ਦੀ ਵਰਤੋਂ ਕਰਕੇ ਦੇਸ਼ ਦਾ ਵਿਕਾਸ ਕੀਤਾ ਜਾ ਸਕਦਾ ਹੈ। ਅੱਗੇ ਹੈਗੇ ਬੱਚੋ ਪ੍ਰਸ਼ਨ ਨੰਬਰ 3, ਆਰਥਿਕ ਅਤੇ ਅਣ ਆਰਥਿਕ ਕਿਰਿਆਵਾਂ ਵਿੱਚ ਕੀ ਅੰਤਰ ਹੈ? ਉੱਤਰ, ਆਰਥਿਕ ਕਿਰਿਆਵਾਂ, ਆਰਥਿਕ ਕਿਰਿਆਵਾਂ ਅਰਥ ਵਿਵਸਥਾ ਵਿੱਚ ਵਸਤੂਆਂ ਅਤੇ ਸੇਵਾਵਾਂ ਦਾ ਪ੍ਰਭਾਵ ਕਰਦੀਆਂ ਹਨ। ਅਨਾਰਥਿਕ ਕਿਰਿਆਵਾਂ, ਅਨਾਰਥਿਕ ਕਿਰਿਆਵਾਂ ਨਾਲ ਵਸਤੂਆਂ ਅਤੇ ਸੇਵਾਵਾਂ ਦਾ ਕੋਈ ਪ੍ਰਭਾਵ ਅਰਥ ਵਿਵਸਥਾ ਵਿੱਚ ਨਹੀਂ ਹੁੰਦਾ। ਆਰਥਿਕ ਕਿਰਿਆਵਾਂ ਵਿੱਚ ਵਾਧਾ ਹੁੰਦਾ ਹੈ ਤਾਂ ਉਸਦਾ ਅਰਥ ਹੈ ਕਿ ਅਰਥ ਵਿਵਸਥਾ ਉੱਨਤੀ ਵਿੱਚ ਹੈ। ਅਨਾਰਥਿਕ ਕਿਰਿਆਵਾਂ ਵਿੱਚ ਹੋਣ ਵਾਲਾ ਕੋਈ ਵੀ ਵਾਧਾ ਅਰਥ ਵਿਵਸਥਾ ਦੀ ਉੱਨਤੀ ਦਾ ਨਿਰਧਾਰਕ ਨਹੀਂ ਹੈ। ਆਰਥਿਕ ਕਿਰਿਆਵਾਂ ਤੋਂ ਵਾਸਤਵਿਕ ਅਤੇ ਰਾਸ਼ਟਰੀ ਆਮਦਨ ਵਿੱਚ ਵਾਧਾ ਹੁੰਦਾ ਹੈ। ਅਨਾਰਥਿਕ ਕਿਰਿਆਵਾਂ ਵਿੱਚੋਂ ਕਿਸੇ ਰਾਸ਼ਟਰੀ ਆਮਦਨ ਅਤੇ ਵਿਅਕਤੀਗਤ ਆਮਦਨ ਵਿੱਚ ਵਾਧਾ ਨਹੀਂ ਹੁੰਦਾ। ਪ੍ਰਸ਼ਨ ਨੰਬਰ 4, ਮਨੁੱਖੀ ਪੂੰਜੀ ਨਿਰਮਾਣ ਵਿੱਚ ਸਿੱਖਿਆ ਦੀ ਕੀ ਭੂਮਿਕਾ ਹੈ?
ਸਿੱਖਿਆ ਆਰਥਿਕ ਅਤੇ ਸਮਾਜਿਕ ਵਿਕਾਸ ਦਾ ਮੁੱਖ ਸਾਧਨ ਹੈ। ਸਿੱਖਿਆ ਵਿਗਿਆਨ ਅਤੇ ਤਕਨੀਕ ਦੇ ਵਿਕਾਸ ਵਿੱਚ ਸਹਾਇਤਾ ਕਰਦੀ ਹੈ। ਸਿੱਖਿਆ ਮਜ਼ਦੂਰਾਂ ਦੀ ਕਾਰਜ ਕੁਸ਼ਲਤਾ ਨੂੰ ਵਧਾਉਂਦੀ ਹੈ। ਸਿੱਖਿਆ ਲੋਕਾਂ ਦੀਆਂ ਮਾਨਸਿਕ ਸਮਰਥਾਵਾਂ ਨੂੰ ਵਧਾਉਣ ਵਿੱਚ ਸਹਾਇਤਾ ਕਰਦੀ ਹੈ। ਸਿੱਖਿਆ ਰਾਸ਼ਟਰੀ ਆਮਦਨ ਨੂੰ ਵਧਾਉਂਦੀ ਹੈ, ਕੁਦਰਤੀ ਗੁਣਵੱਤਾ ਨੂੰ ਵਧਾਉਂਦੀ ਹੈ ਅਤੇ ਪ੍ਰਸ਼ਾਸਨਿਕ ਕੁਸ਼ਲਤਾ ਵਿੱਚ ਵਾਧਾ ਕਰਦੀ ਹੈ। ਪ੍ਰਸ਼ਨ ਨੰਬਰ 5, ਭਾਰਤ ਸਰਕਾਰ ਦੁਆਰਾ ਸਿੱਖਿਆ ਦੇ ਪ੍ਰਸਾਰ ਲਈ ਕੀ ਕਦਮ ਚੁੱਕੇ ਹਨ? ਉੱਤਰ, ਭਾਰਤ ਸਰਕਾਰ ਨੇ ਹੇਠ ਲਿਖੇ ਕਦਮ ਉਠਾਏ ਹਨ। ਸਿੱਖਿਆ ਸੰਸਥਾਨਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਪ੍ਰਾਇਮਰੀ ਸਕੂਲਾਂ ਨੂੰ ਲਗਭਗ 5 ਲੱਖ ਪਿੰਡਾਂ ਵਿੱਚ ਖੋਲ੍ਹਿਆ ਗਿਆ ਹੈ। ਸਰਵ ਸਿੱਖਿਆ ਅਭਿਆਨ ਸਾਰਿਆਂ ਨੂੰ ਲਾਜ਼ਮੀ ਸਿੱਖਿਆ ਪ੍ਰਦਾਨ ਕਰਵਾਉਣ ਦੀ ਸਿਫਾਰਸ਼ ਕਰਦੀ ਹੈ। ਜਿਹੜੀ 6 ਤੋਂ 14 ਸਾਲ ਦੇ ਸਾਰੇ ਬੱਚਿਆਂ ਨੂੰ ਲਾਜ਼ਮੀ ਸਿੱਖਿਆ ਦਿੰਦੀ ਹੈ। ਬੱਚਿਆਂ ਦੇ ਪੌਸ਼ਟਿਕ ਪੱਧਰ ਨੂੰ ਵਧਾਉਣ ਦੇ ਲਈ ਮਿਡ ਡੇ ਮੀਲ ਯੋਜਨਾ ਸ਼ੁਰੂ ਕੀਤੀ ਗਈ ਹੈ। ਸਾਰੇ ਜ਼ਿਲ੍ਹਿਆਂ ਵਿੱਚ ਨਵੋਦਿਆ ਵਿਦਿਆਲਿਆ ਖੋਲ੍ਹੇ ਗਏ ਹਨ। ਪ੍ਰਸ਼ਨ ਨੰਬਰ 6, ਬੇਰੁਜ਼ਗਾਰੀ ਸ਼ਬਦ ਦੀ ਵਿਆਖਿਆ ਕਰੋ। ਦੇਸ਼ ਦੀ ਬੇਰੁਜ਼ਗਾਰੀ ਦਰ ਪਤਾ ਲਗਾਉਣ ਲਈ ਕਿਹੜੇ ਵਰਗ ਦੇ ਲੋਕਾਂ ਨੂੰ ਸ਼ਾਮਿਲ ਨਹੀਂ ਕੀਤਾ ਜਾਂਦਾ? ਉੱਤਰ, ਬੇਰੁਜ਼ਗਾਰੀ ਉਹ ਸਥਿਤੀ ਹੈ ਜਿਸ ਵਿੱਚ ਉਹ ਵਿਅਕਤੀ ਜਿਹੜੇ ਪ੍ਰਚਲਿਤ ਮਜ਼ਦੂਰੀ ਦੀ ਦਰ 'ਤੇ ਕੰਮ ਕਰਨ ਨੂੰ ਤਿਆਰ ਹੁੰਦੇ ਹਨ ਪਰ ਉਹਨਾਂ ਨੂੰ ਕੰਮ ਨਹੀਂ ਮਿਲਦਾ। ਕਿਸੇ ਦੇਸ਼ ਵਿੱਚ ਕਾਰਜਸ਼ੀਲ ਜਨਸੰਖਿਆ ਉਹ ਜਨਸੰਖਿਆ ਹੁੰਦੀ ਹੈ ਜਿਹੜੀ 15 ਤੋਂ 59 ਸਾਲ ਦੀ ਉਮਰ ਦੇ ਵਿਚਕਾਰ ਹੁੰਦੀ ਹੈ। 15 ਤੋਂ ਘੱਟ ਉਮਰ ਦੇ ਬੱਚਿਆਂ ਅਤੇ 59 ਸਾਲ ਤੋਂ ਜ਼ਿਆਦਾ ਉਮਰ ਦੇ ਬਜ਼ੁਰਗ ਜੇਕਰ ਕੰਮ ਲੱਭਦੇ ਵੀ ਹਨ ਤਾਂ ਉਹਨਾਂ ਨੂੰ ਬੇਰੁਜ਼ਗਾਰ ਨਹੀਂ ਕਿਹਾ ਜਾਂਦਾ। ਪ੍ਰਸ਼ਨ ਨੰਬਰ 7, ਭਾਰਤ ਵਿੱਚ ਬੇਰੁਜ਼ਗਾਰੀ ਦੇ 2 ਕਾਰਨ ਦੱਸੋ। ਉੱਤਰ ਹੈਗਾ ਬੱਚਿਓ, ਨੰਬਰ 1, ਜਨਸੰਖਿਆ ਵਿੱਚ ਵਾਧਾ। ਭਾਰਤ ਵਿੱਚ ਬੇਰੁਜ਼ਗਾਰੀ ਦਾ ਮੁੱਖ ਕਾਰਨ ਜਨਸੰਖਿਆ ਵਿੱਚ ਹੋਣ ਵਾਲਾ ਵਾਧਾ ਹੈ। ਜਨਸੰਖਿਆ ਦੇ ਵਧਣ ਦੇ ਕਾਰਨ ਦੇਸ਼ ਦੀ ਸੰਪਤੀ ਦਾ ਇੱਕ ਵੱਡਾ ਹਿੱਸਾ ਇਸ ਜਨਸੰਖਿਆ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਖਰਚ ਹੋ ਰਿਹਾ ਹੈ ਹੋ ਜਾਂਦਾ ਹੈ ਅਤੇ ਰੁਜ਼ਗਾਰ ਦੇ ਮੌਕਿਆਂ ਨੂੰ ਵਧਾਉਣ ਦੇ ਲਈ ਘੱਟ ਸਾਧਨ ਬਚਦੇ ਹਨ। ਦੋਸ਼ਪੂਰਨ ਸਿੱਖਿਆ ਪ੍ਰਣਾਲੀ, ਸਰਕਾਰ ਨੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਕਈ ਕਾਲਜਾਂ ਅਤੇ ਸਕੂਲਾਂ ਦੀ ਸਥਾਪਨਾ ਕੀਤੀ ਹੈ ਜਿਸ ਵਿੱਚ ਅੱਜ ਕਰੋੜਾਂ ਵਿਦਿਆਰਥੀ ਸਿੱਖਿਆ ਗ੍ਰਹਿਣ ਕਰ ਰਹੇ ਹਨ ਪਰੰਤੂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਜਿਸ ਦਾ ਮੁੱਖ ਕਾਰਨ ਦੋਸ਼ਪੂਰਨ ਸਿੱਖਿਆ ਪ੍ਰਣਾਲੀ ਦਾ ਹੋਣਾ ਹੈ। ਪ੍ਰਸ਼ਨ ਨੰਬਰ 8, ਛੁਪੀ ਬੇਰੁਜ਼ਗਾਰੀ ਅਤੇ ਮੌਸਮੀ ਬੇਰੁਜ਼ਗਾਰੀ ਵਿੱਚ ਅੰਤਰ ਸਪੱਸ਼ਟ ਕਰੋ। ਛੁਪੀ ਬੇਰੁਜ਼ਗਾਰੀ, ਇਹ ਬੇਰੁਜ਼ਗਾਰੀ ਦੀ ਉਹ ਕਿਸਮ ਹੈ ਜਿਸ ਵਿੱਚ ਮਜ਼ਦੂਰ ਕੰਮ ਕਰਦੇ ਹੋਏ ਪ੍ਰਤੀਤ ਹੁੰਦੇ ਹਨ ਪਰ ਉਹ ਅਸਲ ਵਿੱਚ ਹੁੰਦੇ ਨਹੀਂ ਹਨ। ਮੌਸਮੀ ਬੇਰੁਜ਼ਗਾਰੀ, ਇਹ ਬੇਰੁਜ਼ਗਾਰੀ ਦੀ ਉਹ ਕਿਸਮ ਹੈ ਜਿਸ ਵਿੱਚ ਮਜ਼ਦੂਰ ਕੁਝ ਵਿਸ਼ੇਸ਼ ਮੌਸਮ ਵਿੱਚ ਹੀ ਕੰਮ ਪ੍ਰਾਪਤ ਕਰਦੇ ਹਨ। ਛੁਪੀ ਹੋਈ ਬੇਰੁਜ਼ਗਾਰੀ ਦਾ ਮਤਲਬ ਇਹ ਹੁੰਦਾ ਬੱਚਿਓ, ਜਿਵੇਂ ਆਪਾਂ ਨੂੰ ਕੰਮ ਵਿੱਚ ਬੰਦਿਆਂ ਦੀ ਲੋੜ ਤਾਂ 20 ਜਣਿਆਂ ਦੀ ਸੀ, ਠੀਕ ਹੈ, ਪਰ ਉੱਥੇ ਆਪਾਂ ਨੇ 50 ਜਣੇ ਲਗਾ ਰੱਖੇ ਨੇ, ਠੀਕ ਹੈ, ਤਾਂ ਉਹ ਸਾਰੇ ਥੋੜ੍ਹਾ ਥੋੜ੍ਹਾ ਕੰਮ ਕਰਨਗੇ ਪਰ ਉਸ ਕੰਮ ਨੂੰ 20 ਬੰਦੇ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਨੇ ਤਾਂ ਉਹ ਹੋ ਗਈ ਛੁਪੀ ਹੋਈ ਬੇਰੁਜ਼ਗਾਰੀ। ਅਤੇ ਮੌਸਮੀ ਬੇਰੁਜ਼ਗਾਰੀ ਇਹ ਹੁੰਦੀ ਹੈ ਕਿ ਆਪਾਂ ਨੇ ਜਦੋਂ ਆਪਾਂ ਨੇ ਕਣਕ ਦੀ ਫਸਲ ਵੱਢਣੀ ਹੈ, ਠੀਕ ਹੈ, ਖੇਤਾਂ ਦੇ ਵਿੱਚ, ਤਾਂ ਆਪਾਂ ਨੇ 2 ਮਹੀਨੇ ਕੰਮ ਕੀਤਾ, ਠੀਕ ਹੈ, ਇਸ ਤਰ੍ਹਾਂ ਜਦੋਂ ਆਪਾਂ ਨੇ ਚਾਵਲ ਦੀ ਕਣਕ ਝੋਨਾ ਵੱਢਣਾ ਹੈ, ਠੀਕ ਹੈ, ਉਦੋਂ ਵੀ 2 ਮਹੀਨੇ ਕੰਮ ਕੀਤਾ। ਆਪਾਂ ਨੇ ਸਾਲ ਦੇ ਸਿਰਫ 4 ਮਹੀਨੇ ਕੰਮ ਕੀਤਾ, ਬਾਕੀ ਆਪਾਂ ਨੇ 8 ਮਹੀਨੇ ਵਿਹਲੇ ਰਹੇ, ਤਾਂ ਇਹ ਹੋ ਗਈ ਮੌਸਮੀ ਬੇਰੁਜ਼ਗਾਰੀ। ਉਮੀਦ ਹੈ ਕਿ ਤੁਸੀਂ ਸਮਝ ਗਏ ਹੋਵੋਗੇ। ਇਹ ਆਮ ਤੌਰ 'ਤੇ ਖੇਤੀ ਖੇਤਰ ਵਿੱਚ ਪਾਈ ਜਾਂਦੀ ਹੈ ਅਤੇ ਜਿਹੜੀ ਮੌਸਮੀ ਬੇਰੁਜ਼ਗਾਰੀ ਹੈ ਇਹ ਆਮ ਤੌਰ 'ਤੇ ਖੇਤੀ ਸੰਬੰਧੀ ਉਦਯੋਗਾਂ ਵਿੱਚ ਪਾਈ ਜਾਂਦੀ ਹੈ। ਇਹ ਆਮ ਤੌਰ 'ਤੇ ਗ੍ਰਾਮੀਣ ਖੇਤਰਾਂ ਵਿੱਚ ਪਾਈ ਜਾਂਦੀ ਹੈ। ਇਹ ਗ੍ਰਾਮੀਣ ਅਤੇ ਸ਼ਹਿਰੀ ਦੋਵੇਂ ਤਰ੍ਹਾਂ ਦੇ ਖੇਤਰਾਂ ਵਿੱਚ ਪਾਈ ਜਾਂਦੀ ਹੈ। ਪ੍ਰਸ਼ਨ ਨੰਬਰ 9, ਸ਼ਹਿਰੀ ਖੇਤਰ ਵਿੱਚ ਪੜ੍ਹੀ ਲਿਖੀ ਬੇਰੁਜ਼ਗਾਰੀ ਤੇਜ਼ੀ ਨਾਲ ਕਿਉਂ ਵੱਧਦੀ ਜਾ ਰਹੀ ਹੈ? ਉੱਤਰ, ਪੜ੍ਹੀ ਲਿਖੀ ਬੇਰੁਜ਼ਗਾਰੀ ਸ਼ਹਿਰੀ ਬੇਰੁਜ਼ਗਾਰੀ ਦਾ ਉਦਾਹਰਣ ਹੈ। ਇਹ ਸ਼ਹਿਰੀ ਖੇਤਰਾਂ ਵਿੱਚ ਗਾਮੀ ਲੋਕਾਂ ਦੀ ਤੁਲਨਾ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਸ਼ਹਿਰਾਂ ਵਿੱਚ ਤੇਜ਼ ਗਤੀ ਦੇ ਨਾਲ ਖੁੱਲ੍ਹਣ ਵਾਲੇ ਸਕੂਲ ਅਤੇ ਸਿੱਖਿਅਕ ਸੰਸਥਾਨਾਂ ਨੇ ਸਿੱਖਿਆ ਅਤੇ ਬੇਰੁਜ਼ਗਾਰੀ ਨੂੰ ਵਧਾਇਆ ਕਿਉਂਕਿ ਰੁਜ਼ਗਾਰ ਦਾ ਪੱਧਰ ਇੰਨਾ ਨਹੀਂ ਵਧਿਆ ਜਿੰਨੀ ਸਕੂਲਾਂ ਦੀ ਗਿਣਤੀ ਵਧੀ ਹੈ। ਪ੍ਰਸ਼ਨ ਨੰਬਰ 10, ਅਨਪੜ੍ਹਤਾ ਅਤੇ ਸਿਹਤ ਪੱਖੋਂ ਕਮਜ਼ੋਰ ਲੋਕ ਅਰਥ ਵਿਵਸਥਾ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ? ਬੱਚੋ, ਅਨਪੜ੍ਹ ਅਤੇ ਸਿਹਤ ਪੱਖੋਂ ਕਮਜ਼ੋਰ ਲੋਕ ਸਮਾਜ ਦੇ ਉੱਤੇ ਮਤਲਬ ਇੱਕ ਆਪਾਂ ਬੋਝ ਕਹਿ ਸਕਦੇ ਹਾਂ, ਬੋਝ ਸ਼ਬਦ ਜ਼ਿਆਦਾ ਗਲਤ ਹੋਏਗਾ ਕਿਉਂਕਿ ਉਹ ਜਿਹੜੀ ਸੰਪੱਤੀ ਹੁੰਦੀ ਹੈ ਸਮਾਜ ਦੀ ਉਹਨਾਂ ਦੀ ਸਿਹਤ ਦੇ ਉੱਤੇ ਖਰਚ ਹੋ ਜਾਂਦੀ ਹੈ। ਜਨਸੰਖਿਆ ਦੀ ਗੁਣਵੱਤਾ ਕਿਸੇ ਦੇਸ਼ ਦੇ ਵਾਧੇ ਦਾ ਨਿਰਧਾਰਨ ਕਰਦੀ ਹੈ। ਸਿੱਖਿਅਤ ਜਨਸੰਖਿਆ ਦੇਸ਼ ਦੇ ਲਈ ਸੰਪੱਤੀ ਹੁੰਦੀ ਹੈ ਅਤੇ ਗੈਰ ਸਿਹਤਮੰਦ ਲੋਕ ਅਰਥ ਵਿਵਸਥਾ ਦੇ ਲਈ ਦਾਇਤਵ ਹੁੰਦਾ ਹੈ।
किसी देश के दे वाधे सिक्ख्यात जनसंख्या एक महत्वपूर्ण आगत है। यह आधुनिकीकरण और समर्था बढ़ाता है। सिक्ख्यात व्यक्ति ना सिर्फ अपने व्यक्तिगत वाधे बढ़ाता है बल्कि समुदाय का भी वाधा बढ़ाता है। जबकि दूसरे पासे गैर तंदुरुस्ती इस तरह की स्थिति है जिस विच लोग शरीरक ते बौद्धिक तौर पर ठीक नहीं होंदे हन। इस तरह बच्चों इस पाठ के प्रश्न उत्तर कंप्लीट हो गए हैं ते बाकी पाठों के प्रश्न उत्तर भी चैनल पर पाए हुए हैं, वो तुसीं प्लेलिस्ट विच जाके देख सकते हो। धन्यवाद।